मिंटू जी, सारियां गल्लां बातें आपां जरा खुल गए जी। वो तो पहला तां कि अज रंगां दा त्यौहार आ, होली दा त्यौहार, तां पहले तां मुबारकां भाई तुहानूं भी, सारिआं नूं मुबारकबाद, ते तुहानूं भी मुबारकबाद मिंटू जी। शुक्रिया जी। ते नाल ही गल्लबात आपां, मैं कहिंदा सी कि भाई होली तो शुरू कर लईए। होली दा त्यौहार वैसे ये है कि भाई पूरे मैं देख रहा सी कि सोशल मीडिया ला लो, तुसीं मेन स्ट्रीम मीडिया ला लो, पूरे ऐ कह लो कवरेज पूरी खूब दित्ती जा रही है। मतलब ये है कि दूजे पासे तो गल वक्री है कि मतलब कुछ ना कुछ कई बार थोड़ा ध्यान रखने की जरूरत है, क्योंकि कई बार कोई ट्रैक्टरों से जिदा आप देखते हैं या हुलड़बाजी वगैरह करते हैं, भी थोड़ा जहा ख्याल रखने की भी लोड़ है। चलो ठीक है, कुल मिला के मीडिया जड़ा है ना जी, इस वेले इस देश का मीडिया जड़ा जी, वो अजकल तुहानू पता हरेक त्यौहार जड़ा है ना वो जोड़ दिंदा कल्ले लीडरां दे नाल जी। दिवाली, लोहड़ी जा जड़े इस तरह के, होली जड़े इस तरह के साडे बड़े महत्वपूर्ण दिहाड़े आ, उन्हां च दूसरा पक्ष भी विखाया जाना चाहिए कि गरीब बंदे दी जी, किरती बंदे दी की जून आ, की गुजर बसर आ। सो चलो ठीक आ, लीडरां नूं भी दिखा दिता, पर कल्ला लीडरां ते केंद्रित हो जाना, लोकां दी गल तुसीं मनफी कर दित्ती आ, जो त्यौहार जो कुछ खुशी गमी सारी लीडरां दी दिखाने आ तुसीं चक्के ज़्यादा। हाँ गल ठीक आ, फलाने ने फलाने दे रंग लाता जी, फलाने ने परिवार के साथ होली मनाई। सब तो वड्डी गल, चलो वो भी ठीक है, हुण जिद्दां कोई चलदा चली जावे, पर जिहड़ी तुसीं हुल्लड़बाजी की गल की आ, मैं लंघ के आया सां, पहलां बच के भी आया, तां लंघ के आया, तुसीं सच जाने हो कि तकरीबन 30 to 40 मोटरसाइकिल होने ने, ते लिंक सड़क सीगी, ते मैं ते साइड ते खड़ो गया, मैं आख्या चलो इन्हां नूं लंघ जाण दिओ। उन्होंने पंपू जे फड़े नाल, जिवें इंग्लैंड दे विच जां साउथ अफ्रीका च मैच हुंदे आ, ते पिछों पीपणियां जी नहीं वजदियां जी, बहुत तेज़ धुनि प्रदूषण करदियां ने ओह जी, है छोटा जिहा पर जिन्ना निक्का उन्ना तिक्का होगा। हाँ जी, हाँ जी, तो वह वजा रहे ने लगातार, फिर वो मतलब कि मोटरसाइकलों पर करतब कर रहे ने, कोई मतलब कि ए जा रहा सीगा रील बनांदा जां जिहड़ी ओह वीडियो वगैरह हुंदी आ, तां मतलब कि इस तरह ये गलत है। ट्रैक्टरां ते चलो असी भी आपदी जवानी च कुछ पुठे सिद्धे कम किते होणगे इस तरह दे, पर हुण समझ आउंदी आ कि नहीं, रंग जां होली ये सब मुहब्बती त्यौहार ने, पर इत्थे अजकल असी हरेक त्यौहार नूं पंजाबियां ने आपां बदलदे देखिया होएगा कि हुण हुल्लड़बाजी नाल भी जोड़ दिता सी। दूसरे पासे इनू नफरत नाल भी जोड़िया गया, यूपी दे विचों खबर आ रही है, बंदे नूं गिरफ्तार भी किया, उन्हें जबरदस्ती मुस्लिम औरत दे रंग लाया, ये भी गल माड़ी आ। चलो अगे भी लड़ाई झगड़ा कितने हो जाता सी विरला टावा रंग लाने तो या रंग पाने तो, पर आ हुण जो असी देख रहे हैं मोटरसाइकल ट्रैक्टर वड्डे वड्डे चिड़े आ कढ ले जांदे आ, म्यूजिक इन्ना, मैं हैरान हाँ कि यार पता नहीं इन्हां नूं नींद किस तरह आउंदी अज दे बच्चों नूं, जोर दा डीजे लगे हुए ने, देखो डीजे लगे आ, अगे भी म्यूजिक तो चलता सीगा, वो स्पीकर बाहर थड़िया ते रखते हैं दुकाना ते, पर की वध तो वध राज बराड़ दा गाना चली जांदा सी, साडे वारी रंग मुके आ होली ग्यारह नाल खेडी तो बथेरी होर की सी जी। ये तो हुण उन्हां इन्हां दा उत्तों वो जिहड़ा म्यूजिक उच्चा चुक दिंदे आ, बहुत ज़्यादा बुरा हाल करदे आ, ये हुल्लड़बाजी असी। अच्छा उत्थे भी मैं देख रहा सीगा होला महल्ला दे मौके ते, उत्थे भी कुछ हुल्लड़बाजा नूं कटापा किया उन्होंने जी, सिंघां ने, चलो कटापा तो कहनू करना, प्यार नाल समझाउणा चाहिए, पर ये बाजी नहीं आउंदे जो साडे मतलब कि कह लो कि धार्मिक त्यौहार होण, साडे समाजिक त्यौहार होण, इन्हां दा काम इक्को है कि बस इन्हां नूं एक मौका मिलदा हुल्लड़बाजी का, पुलिस लगती इन्हां दे मगर कित्थे भज जांदे ने, कोई एक अद्धा काबू आ गया उहदे पुड़ियां ते डांगा डूंगा पै जांदियां ने, दूजे तितर हो जांदे ने, निगाह बड़ी तेज होंदी, माड़ा जिहा देख लैंदे पर नाल दी नाल दूजिआं नूं आवाज मार के अगला भज जांदा, पहलां आप भजदा मुड़ के आवाज देंदा आ गए जी। नहीं गल इदा ही होंगी है जी, इधरले पासे 2-4 मिनट कमेंट आते मैं जरा लै ला जी, एक वीर कहना सी कि जलंधर बहुत डांग फ्री है जी, एक वीर कहना पटियाले साडे वाले पासे पूरा काम चलिया यूनिवर्सिटी दे बाहर हुल्लड़बाजी ज्यादा होंदी है, ते की कीता जावे। हाँ मैं मिंटू जी अज आ रहा सी डबवाली दे, मैं तुहानू हाल दसदांगा, उत्थे जिहड़ा ना मेन रोड तां बंद आ हुण रस्ता, मार्केट विच दी आउणा पैंदा, उत्थे अगे ट्रैक्टर ही ट्रैक्टर फस गया काम, ते जदों पिछे आ गई ना पुलिस दी गड्डी, ਉਹ ਮਿੰਟਾਂ ਦੇ ਵਿੱਚ ਤੁਸੀਂ ਐਂ ਕਹਿ ਲਓ ਵੀ ਸਕਿੰਟੀ ਲੱਗੇ ਹੋਣਗੇ, ਇੱਧਰਲੀ ਗਲੀ 'ਚ ਟਰੈਕਟਰ ਵੜ ਲਿਆ, ਕਿਸੇ ਨੇ ਇੱਧਰਲੀ 'ਚ ਵੜ ਲਿਆ, ਮਿੰਟਾਂ 'ਚ ਹੀ ਗਾਇਬ ਹੋ ਗਏ, ਅਤੇ ਜਦੋਂ ਨਿਕਲੇ ਅੱਗੇ ਜਾ ਕੇ ਫਿਰ ਇਕੱਠੇ ਹੋ ਗਏ।
ਗਲਤ ਮਤਲਬ ਹਾਂ ਇਦਾਂ ਦੇ ਕੰਮ ਆ ਕਿ ਅੱਛਾ ਖੇਡ ਜਾਂਦੇ ਪਿੰਡਾਂ ਦੀ ਵੀ ਆਪਣੀ ਬਦਲ ਗਈ ਹੈ ਪਿੰਡਾਂ 'ਚ ਵੀ ਟੋਲੀਆਂ ਬਣਾ ਕੇ ਅਤੇ ਹੁਣ ਇਸ ਤਰ੍ਹਾਂ ਦੀ ਮੋਟਰਸਾਈਕਲਬਾਜ਼ੀ ਆ ਜੀ ਜਦਕਿ ਅਸੀਂ ਪਿੰਡਾਂ 'ਚ ਹੋਲੀ ਖੇਡੀ ਆ ਤਾਂ ਮਤਲਬ ਕਿ ਸਾਨੂੰ ਤਾਂ ਰੰਗ ਜੋਗੇ ਪੱਕੇ ਰੰਗ ਜੋਗੇ ਪੈਸੇ ਨਹੀਂ ਸੀ ਮਿਲਦੇ ਅਸੀਂ ਤਾਂ ਗੇਰੀ ਲਿਆ ਕੇ ਉਹ ਗੇਰੀ ਫੇਰਦੇ ਹੁੰਦੇ ਸੀਗੇ ਜੀ ਅਤੇ ਉਹ ਲਿਆ ਕੇ ਉਹਦਾ ਰੰਗ ਬਣਾ ਲੈਂਦੇ ਸਾਂ ਅਤੇ ਕਿਤੇ ਮਾੜਾ ਮੋਟਾ ਰੰਗ ਪੱਕਾ ਕਿਤੇ ਮਿਲ ਜਾਣਾ ਕੋਈ 10-20 ਰੁਪਏ ਦਾ ਅਤੇ ਬੜੀ ਖੁਸ਼ੀ ਹੁੰਦੀ ਸੀਗੀ ਪਰ ਇਹ ਵੀ ਹੈ ਕਿ ਘਰਦਿਆਂ ਨੇ ਸਮਝਾਉਣਾ ਬਕਾਇਦਾ ਤੌਰ 'ਤੇ ਕਿ ਸਿਆਣੇ ਬੰਦੇ ਦੇ ਰੰਗ ਨਹੀਂ ਲਾਉਣਾ ਬਈ ਅਣਜਾਣ ਬੰਦੇ 'ਤੇ ਰੰਗ ਨਹੀਂ ਸੁੱਟਣਾ ਅਤੇ ਜਿਹੜਾ ਵੀ ਕੋਈ ਤੁਹਾਡਾ ਹਮ ਉਮਰ ਆ ਉਹਨੂੰ ਪੁੱਛ ਕੇ ਕਿਸੇ ਦੇ ਘਰ ਕੋਈ ਖੁਸ਼ੀ ਗਮੀ ਵਾਲਾ ਤੁਹਾਨੂੰ ਪਤਾ ਤਿਉਹਾਰ ਆ ਤਾਂ ਖਾਸ ਤੌਰ 'ਤੇ ਜਿੱਥੇ ਕੋਈ ਗਮੀ ਵਾਲਾ ਤਾਂ ਉਸ ਘਰ ਤੋਂ ਵਰਜਿਆ ਜਾਂਦਾ ਸੀਗਾ ਕਿ ਇਸ ਘਰ 'ਚ ਤੁਸੀਂ ਨਹੀਂ ਜਾਣਾ ਜਾਂ ਇਸ ਬੱਚੇ ਨੂੰ ਰੰਗ ਨਹੀਂ ਲਾਉਣਾ ਤੁਸੀਂ ਜੀ ਗੱਲ ਠੀਕ ਹੈ ਬਿਲਕੁਲ ਇੱਕ ਵੀਰ ਦੇ ਇਧਰਲੇ ਪਾਸੇ ਕਮੈਂਟ ਆਇਆ ਸੀ ਉੱਪਰ ਕਹਿੰਦਾ ਕਿ ਤੁਹਾਡੇ ਲਾਗੇ ਛਾਗੇ ਵੀ ਇੱਦਾਂ ਨੇ ਕੰਮ ਚੱਲੀ ਨਾ ਹਾਂ ਬਾਈ ਸਾਡੇ ਬਾਹਰ ਡੀਜੇ ਲੱਗਾ ਇਹਨਾਂ ਨੂੰ ਫਿਰ ਜਾ ਕੇ ਆਖਿਆ ਵੀ ਨਹੀਂ ਜਾਂਦਾ ਅੱਗੋਂ ਸਿਰ 'ਚ ਬੋਤਲ ਬਾਤਲ ਕੋਈ ਕੱਢ ਮਾਰੇ ਤਾਂ ਬੰਦਾ ਜਾਏਗਾ ਕਿੱਧਰ ਹੈਂ ਮੁੜ ਕੇ ਵਾਲਾਂ ਨਾਲੋਂ ਜ਼ਿਆਦਾ ਤਾਂ ਟਾਂਕੇ ਹੋ ਜਾਂਦੇ ਨੇ ਜੀ ਕੀ ਕਵੇ ਬੰਦਾ ਸਾਡੇ ਵੀ ਇੱਧਰ ਚੱਲੀ ਜਾਂਦਾ ਬਿਲਕੁਲ ਤੁਸੀਂ ਦਰੁਸਤ ਫੜਿਆ ਇੱਥੇ ਕੰਮ ਚੱਲੀ ਜਾਂਦਾ ਜੀ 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 ਸਾਰੇ ਸ਼ਹਿਰ 'ਚ ਹੀ ਚੱਲੀ ਜਾਂਦਾ ਅਤੇ ਅਸੀਂ ਹੁਣ ਕੋਈ ਸ਼ਹਿਰ ਭੋਰੇ 'ਚ ਥੋੜ੍ਹੀ ਰਹਿੰਦੇ ਹਾਂ ਜੀ ਇੱਧਰੋਂ ਇੱਕ ਵੀਰ ਦਾ ਗੁਰਪ੍ਰੀਤ ਭੁੱਲਰ ਦਾ ਇਹਨਾਂ ਦਾ ਕਮੈਂਟ ਵੀ ਵੈਸੇ ਵਧੀਆ ਲੱਗਿਆ ਮੈਨੂੰ ਕਹਿੰਦਾ ਮਿੰਟੂ ਜੀ ਕੋਈ ਬਸੰਤ ਹੋਵੇ ਕੋਈ ਵੀ ਲੰਗਰ ਤਿਉਹਾਰ ਹੋਵੇ ਕੋਈ ਜੋ ਮਰਜ਼ੀ ਹੋਵੇ ਡੀਜੇ ਪਹਿਲਾਂ ਹੀ ਲੈ ਕੇ ਆਉਣਾ ਕਿ ਪਹਿਲਾਂ ਡੀਜੇ ਮੈਂ ਉਹੀ ਇਸ ਚੱਕਰ 'ਚ ਮੈਂ ਬੜਾ ਮਤਲਬ ਕਿ ਕਹਿ ਲਓ ਕਿ ਹੈਰਾਨ ਹੁੰਦਾ ਜੀ ਕਿ ਤੁਸੀਂ ਦੇਖੋ ਮੈਂ ਨੋਟ ਕੀਤੀ ਗੱਲ ਜਿਮ 'ਚ ਵਰਕਆਊਟ ਨਹੀਂ ਕਰਦੇ ਮਿਊਜ਼ਿਕ ਤੋਂ ਬਗੈਰ ਉਹ ਕਿਤੇ ਮਿਊਜ਼ਿਕ ਬੰਦ ਹੋ ਜਾਵੇ ਕਿਤੇ ਕੋਈ ਖੁਦਾ ਨਾ ਖਾਸਤਾ ਉਹ ਐਕਸਰਸਾਈਜ਼ ਛੱਡ ਕੇ ਭੱਜ ਕੇ ਜਾਂਦੇ ਨੇ ਵੀ ਟ੍ਰੇਨਰ ਕੋਲ ਕਿ ਮਿਊਜ਼ਿਕ ਕਿਉਂ ਬੰਦ ਹੋ ਗਿਆ ਜੇ ਮਾੜਾ ਜਿਹਾ ਕੋਈ ਠੰਡਾ ਗਾਣਾ ਲੱਗ ਜਾਵੇ ਫਿਰ ਨਹੀਂ ਯਾਰ ਚੱਕ ਮਾਲਾ ਪਹਿਲਾਂ ਉਹੀ ਗੱਲ ਹੈ ਉਹੀ ਗੱਲ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਅਤੇ ਮੈਂ ਤਾਂ ਹੈਰਾਨ ਹੁੰਦਾ ਕਿ ਮਿਊਜ਼ਿਕ ਤੁਸੀਂ ਯਾਨੀ ਇੱਕ ਨਾ ਸ਼ੋਰ ਦੀ ਆਦਤ ਮਿਊਜ਼ਿਕ ਕਿਹੜਾ ਹੈ ਮਾਫ ਕਰਨਾ ਮੈਂ ਚਲੋ ਕਿਸੇ ਗਾਇਕ ਨੂੰ ਜਾਂ ਕਿਸੇ ਗੀਤਕਾਰ ਨੂੰ ਨਹੀਂ ਕਹਿੰਦਾ ਬਥੇਰਾ ਸਮਾਂ ਇਹਨਾਂ ਪਿੱਛੇ ਜਾਇਆ ਕੀਤਾ ਕਿਹੜਾ ਮਿਊਜ਼ਿਕ ਮਿਊਜ਼ਿਕ ਉਹ ਜਿਹੜਾ ਤੁਹਾਡਾ ਜਿਹੜਾ ਪੀਸ ਆਫ ਮਾਇੰਡ ਹੈ ਨਾ ਉਹਨੂੰ ਹੋਰ ਹੋਰ ਵਧੀਆ ਕਰ ਦੇਵੇ ਇਹ ਕਿਹੜਾ ਮਿਊਜ਼ਿਕ ਹੈ ਜਿਹੜਾ ਤੁਹਾਡਾ ਤਾਂ ਪੀਸ ਆਫ ਮਾਇੰਡ ਜਿਹੜਾ ਡਿਸਟਰਬ ਕਰਦਾ ਹੀ ਆ ਆਲੇ ਦੁਆਲੇ 5-7 ਘਰਾਂ ਨੂੰ ਨਹੀਂ ਤੁਸੀਂ ਸੌਣ ਦਿੰਦੇ ਚੈਨਲ ਇਹ ਕਿਹੜਾ ਮਿਊਜ਼ਿਕ ਆ ਬੜਕਾਂ ਮਾਰੀ ਜਾਣੀਆਂ ਤਾਂ ਮਤਲਬ ਕਿ ਫੁਕਰੀਆਂ ਮਾਰੀ ਜਾਣੀਆਂ ਕਿ ਕੁਝ ਹੈ ਇਹਦੇ 'ਚੋਂ ਕੱਢਣ ਪਾਉਣ ਨੂੰ ਪਰ ਇਹ ਛੋਰ ਦੀ ਨਾ ਆਦਤ ਬਣ ਚੁੱਕੀ ਆ ਤੁਸੀਂ ਦੇਖ ਲਿਓ ਕਦੇ ਵੀ ਆਦਤ ਜਿਹੜੀ ਆ ਨਾ ਉਹ ਇਸੇ ਤਰ੍ਹਾਂ ਹੀ ਬਣਦੀ ਆ ਜਦੋਂ ਤੁਸੀਂ ਹਰ ਟਾਈਮ ਸ਼ੋਰ ਸ਼ਰਾਬਾ ਸੁਣੀ ਜਾਣਾ ਅਤੇ ਮੈਂ ਕਦੇ ਕਦੇ ਸੋਚਦਾ ਹੁੰਦਾ ਕਿ ਯਾਰ ਇਹਨਾਂ ਦੇ ਅੰਦਰ ਕੀ ਚੱਲ ਰਿਹਾ ਹੋਏਗਾ ਕੁਰਬਲ ਹੁੰਦੀ ਹੋਣੀ ਆ ਇਹਨਾਂ ਦੇ ਅੰਦਰ ਅਤੇ ਉੱਥਲ ਪੁੱਥਲ ਹੁੰਦੀ ਹੋਣੀ ਜੀ ਗੱਲ ਬਿਲਕੁਲ ਠੀਕ ਹੈ ਤੁਹਾਡੀ ਬਾਕੀ ਚਲੋ ਬਈ ਸਾਡੇ ਸਮਾਜ ਦੇ ਹਿੱਸਾ ਸਾਡੀ ਭੈਣ ਭਰਾ ਸਾਨੂੰ ਰੋਕਣਾ ਚਾਹੀਦਾ ਸਾਨੂੰ ਟੋਕਣਾ ਚਾਹੀਦਾ ਫਿਰ ਬੱਚੇ ਆਪਦੇ ਨੂੰ ਰੋਕੋ ਹੁਣ ਸਾਰਿਆਂ ਨੂੰ ਆਪਾਂ ਕੀ ਰੋਕ ਕੇ ਤੇ ਕਿ ਸੁੱਤ ਨਹੀਂ ਆਉਣਾ ਖਿਆਲ ਰੱਖਣਾ ਚਾਹੀਦਾ ਜੀ ਗੱਲ ਇਹ ਆ ਕਿ ਮੁੜ ਕੇ ਅੱਗੋਂ ਗੱਲ ਪੈ ਜਾਣ ਫਾਇਦਾ ਕੀ ਆ ਆਪਦੇ ਬੱਚੇ ਨੂੰ ਤੇ ਸਮਝਾਓ ਨਾ ਘੱਟੋ ਜੀ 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 ਕਿੱਦਾਂ ਤਿਉਹਾਰ ਮਨਾਉਣਾ ਕੋਈ ਮਾੜਾ ਜਿਹਾ ਯਾਰ ਬੱਚਿਆਂ ਨੂੰ ਨਾ ਅਸੀਂ ਥੋੜ੍ਹਾ ਟਾਈਮ ਦੇਈਏ ਤੇ ਬਿਹਤਰ ਹੋਏਗਾ ਜੀ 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 ਗੱਲ ਠੀਕ ਹੈ ਮੈਂ ਨਾ ਮਾਫ ਕਰਨਾ ਗੱਲ ਤੁਹਾਡੇ ਵਿੱਚ ਰਹਿ ਗਈ ਜੀ ਮੈਂ ਕੱਲ੍ਹ ਕਿਸੇ ਲੀਡਰ ਕੋਲ ਬੈਠਾ ਸਾਂ ਅਤੇ ਮੈਂ ਚਲੋ ਮੈਂ ਕਿਹਾ ਯਾਰ ਸਪੀਚਾਂ ਤਾਂ ਤੁਸੀਂ ਸਹੀ ਦੱਸਦੇ ਹੋ ਚਲੋ ਤੁਹਾਡਾ ਕੰਮ ਸਿਆਸਤ ਕਰਨਾ ਅਸੀਂ ਉਹਨਾਂ ਸਪੀਚਾਂ 'ਚੋਂ ਆਪਦੀਆਂ ਘੁੰਤਰਾਂ ਕੱਢਣੀਆਂ ਇਹ ਠੀਕ ਆ ਤੁਹਾਡਾ ਚਲੋ ਮੈਂ ਕਿਹਾ ਯਾਰ ਤੁਸੀਂ ਮਤਲਬ ਕਿ ਬੁਨਿਆਦੀ ਤੌਰ 'ਤੇ ਸਮੱਸਿਆਵਾਂ ਦੱਸਦੇ ਹੋ ਸਭ ਤੋਂ ਵੱਡੀ ਸਮੱਸਿਆ ਦੀ ਜਿਹੜੀ ਜੜ ਹੈ ਤੁਸੀਂ ਕਦੇ ਉਹਦੇ ਤੱਕ ਪਹੁੰਚਦੇ ਨਹੀਂ ਕਿ ਬੱਚੇ ਨੂੰ ਅਸੀਂ ਅਕਾਦਮਿਕ ਢਾਂਚੇ ਤੋਂ ਵੱਖ ਘਰ 'ਚ ਕਿਸ ਤਰ੍ਹਾਂ ਦਾ ਮਾਹੌਲ ਦੇ ਕੇ ਅਸੀਂ ਉਹਨੂੰ ਕਿੱਦਾਂ ਵੀ ਅਸੀਂ ਪਾਲਣਾ ਹੈ ਕਿੱਦਾਂ ਦੇ ਸੰਸਕਾਰ ਦੇਣੇ ਉਹਦੇ 'ਤੇ ਜੇ ਬੋਲਣਾ ਸਟਾਰਟ ਕਰੋਗੇ ਤੁਸੀਂ ਤੁਹਾਡੇ ਜਿਹੜੇ ਫੋਲੋਅਰ ਨੇ ਸਮਰਥਕ ਨੇ ਜੇ ਉਹਨਾਂ ਤੱਕ ਇਹ ਗੱਲ ਪਹੁੰਚਾਈਏ ਤਾਂ ਅੱਧੀਆਂ ਸਮੱਸਿਆਵਾਂ ਜਿਹੜੀਆਂ ਤੁਸੀਂ ਗਿਣਾਉਂਦੇ ਜੇ ਉਹ ਹੱਲ ਹੋ ਜਾਣੀਆਂ ਨੇ ਬੱਚੇ ਨੂੰ ਅਸੀਂ ਮਤਲਬ ਕਿ ਉਹਦਾ ਜਿਹੜਾ ਚਰਿੱਤਰ ਨਿਰਮਾਣ ਆ ਉਹਦੇ 'ਤੇ ਬਹੁਤ ਹੱਦ ਤੱਕ ਅਸੀਂ ਕਹਿ ਲਈਏ ਕਿ ਅਸੀਂ ਬਿਲਕੁਲ ਮਨਫੀ ਯੋਗਦਾਨ ਦੇ ਰਹੇ ਹਾਂ ਅਤੇ ਅਕਾਦਮਿਕ ਢਾਂਚੇ 'ਚ ਵੀ ਕੀ ਆ ਕਿ ਉਹ ਮਾਸਟਰਾਂ ਦੀ ਪ੍ਰੋਗਰਾਮਿੰਗ ਹੋਈ ਪਈ ਆ ਟੀਚਰਾਂ ਦੀ ਪ੍ਰੋਗਰਾਮਿੰਗ ਹੋਈ ਪਈ ਆ ਬਸ ਪੜ੍ਹਾਓ ਅੱਗੇ ਤੁਹਾਨੂੰ ਮੈਂ ਦੱਸਾਂ ਟੀਚਰ ਆ ਜਾਣਾ ਸਾਡੇ ਮਾਸਟਰ ਨੇ ਅਤੇ ਊਂ ਓਏ ਤੁਹਾਡੇ ਘਰ ਵਿਆਹ ਸੀ ਕੱਲ੍ਹ ਅੱਛਾ ਅੱਛਾ ਕੌਣ ਆਏ ਨਾਨਕੇ ਵੀ ਆਏ ਤੁਹਾਡੇ ਫਲਾਣਾ ਵੀ ਅੱਛਾ ਕਿਵੇਂ ਰਿਹਾ ਵਿਆਹ ਸਾਰਾ ਵਿਆਹ ਮਤਲਬ ਕਿ ਗੱਲਾਂ 'ਚ ਵੀ ਦਿਖਾ ਦੇਣਾ ਇੱਦਾਂ ਦਾ ਮਾਹੌਲ ਹੁੰਦਾ ਸੀਗਾ ਪੜ੍ਹਾਈ ਵੀ ਹੁੰਦੀ ਸੀ ਪਰ ਖੁੱਲ੍ਹੇ ਰੂਪ 'ਚ ਇੱਦਾਂ ਦੀਆਂ ਗੱਲਾਂ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਟੀਚਰ ਵੀ ਇਹਨਾਂ ਨੇ ਰੋਬੋਟ ਬਣਾ ਕੇ ਰੱਖੇ ਹੋਏ ਨੇ
ਉਹਨਾਂ ਦੀ ਪ੍ਰੋਗਰਾਮਿੰਗ ਬਸ ਉਹ ਮਤਲਬ ਕਿ ਆਹ ਚੀਜ਼ ਪੜ੍ਹਾਓ ਜੀ, ਆਹ ਹਾਜ਼ਰੀ ਕਰੋ, ਆਹ ਕਰੋ, ਆਹ ਕਰੋ। ਤਾਂ ਮੇਰਾ ਮੰਨਣਾ ਤਾਂ ਇਹ ਹੈ ਕਿ ਇਹ ਬੱਚਿਆਂ ਨੂੰ ਜ਼ਰੂਰ ਦੱਸੋ ਕਿ ਯਾਰ ਤਿੱਥ ਤਿਉਹਾਰ ਹੈ ਜਿਹੜਾ ਜੀ, ਉਹ ਮਰਿਆਦਾ 'ਚ ਕਿਵੇਂ ਜੀ। ਜੀ ਗੱਲ ਠੀਕ ਹੈ, ਬਿਲਕੁਲ ਚੰਦ ਮਿੰਟ ਸਾਨੂੰ ਇੱਧਰਲੇ ਪਾਸੇ ਵੀ ਕੱਢਣਾ ਚਾਹੀਦਾ, ਬੱਚੇ ਨੂੰ ਲਾਉਣਾ ਚਾਹੀਦਾ ਜੀ।